ਲੈ ਜੇ ਮਿੱਤਰਾ ਐਵੇਂ ਚੈੱਕ ਕਰੋ। ਚੈੱਕ ਕਰੋ 7:18 ਦੀ ਸ਼ੁਰੂਆਤ ਕੀਤੀ ਅੱਜ ਨਾਨਕੇ ਆ ਗਏ ਅਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਹੈ। ਕਿਆ ਫਿਰ ਬਲੌਗ ਤਾਂ ਕਰਵਾਏ ਨੇ ਅਤੇ ਸਵੇਰ ਦੀ ਸ਼ੁਰੂਆਤ ਨਾਲ ਸ਼ਿਆਦਰ ਮੱਝਾਂ ਮੁੱਝਾਂ ਕੱਢਦੇ ਆ ਬਾਹਰ ਦੁਕਾਨ ਤੇ ਹੁਣੇ ਬਾਕੀ ਤਾਂ ਅੱਗੇ ਬਣਾਉਂਦੇ ਆ ਆ ਕੇ ਕਰੀ ਖਾਧਾ ਨੀ ਹੈਗਾ ਜੀ ਜਗ੍ਹਾ ਦੇਖੀ ਆ ਆ ਜਾਓ ਵੀ ਮਿੱਤਰੋ ਤੁਹਾਨੂੰ ਦਿਖਾਈਏ ਆਪਾਂ ਇੱਧਰ ਆਪਣਾ ਘਰ ਆ ਅੱਜ ਦਾ ਬਲੌਗ ਹੈ ਅੱਜ ਦਾ ਬਲੌਗ ਨਾਨਕੇ ਹੋਮ ਟੂਰ ਨਾਨਕਿਆਂ ਦਾ ਹੋਮ ਟੂਰ ਠੀਕ ਆ ਅੱਜ ਦੇ ਬਲੌਗ ਦਾ ਆਪਣਾ ਨਾਮ ਨਾਨਕਿਆਂ ਦਾ ਹੋਮ ਟੂਰ ਅਤੇ ਬਾਕੀ ਥਾਵਾਂ ਤੋਂ ਤੁਹਾਨੂੰ ਪਤਾ ਲੱਗ ਕੇ ਆਉਣਾ ਮਿੱਤਰੋ ਆ ਜਾਣਾ ਉਹ ਸਾਹਮਣੇ ਆਓ ਸਾਹਮਣੇ ਆਓ ਸਾਹਮਣੇ ਬੇਬੇ ਬਾਪੂ ਮੇਰੇ ਨਾਂ ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਗਾ ਬਾਬੇ ਪਰ ਇੱਕੋ ਪਿੰਡਾਂ ਵਾਲੀ ਹਵਾ ਪਿੰਡਾਂ ਵਾਲਾ ਮਾਹੌਲ ਬੰਦੇ ਨੂੰ ਕਿਤੇ ਲੱਭਦਾ ਚੱਲ ਤਾਂ ਹੈ ਆਪਾਂ ਲੁਧਿਆਣੇ ਸ਼ਹਿਰ 'ਚ ਰਹਿੰਦੇ ਹਾਂ ਕੰਮ ਬੰਦਾ ਕਰਕੇ ਪਰ ਕੋਈ ਚੱਕਰ ਨਹੀਂ ਪਰ ਉੱਥੇ ਦਾ ਮਾਹੌਲ ਤਾਂ ਮਾਹੌਲ ਕੁਛ ਬਣਦਾ ਨਹੀਂ ਗੱਲਬਾਤ ਕਿਉਂਕਿ ਜੋ ਪਿੰਡਾਂ ਵਾਲਾ ਮਾਹੌਲ ਆ ਪਿੰਡਾਂ ਵਾਲਾ ਮਾਹੌਲ ਹੀ ਤਰ੍ਹਾਂ ਮੇਰਾ ਪਿੰਡ 'ਚ ਸਵੇਰ ਹੋਈ ਆ ਧੁੱਪ ਨਿਕਲੀ ਆ ਪਰ ਇਹ ਫਾਇਦਿਆਂ ਜਿਲ੍ਹਾ ਗਰਮੀ ਨਹੀਂ ਲੱਗਦੀ ਪਈ ਇੱਥੇ ਠੰਡਾ ਮੌਸਮ ਆ ਉੱਧਰ ਚਲ ਜਾਓ ਸ਼ਹਿਰ 'ਚ ਚਲ ਜਾਓ ਸ਼ਹਿਰ 'ਚ ਵਿੱਚ ਫੈਕਟਰੀਆਂ ਉਹ ਇਹ ਪੜਾਸ ਫੈਕਟਰੀਆਂ ਦੀ ਹੀਟ ਉਹਨਾਂ ਉਹਦੇ ਕਰਕੇ ਸਵੇਰ ਨੂੰ ਵੀ ਧੁੱਪ ਨਿਕਲਿਆ ਮੈਨੂੰ ਤਾਂ ਬਾਹਰ ਨਹੀਂ ਖੜ੍ਹਾ ਜਾਂਦਾ ਉੱਥੇ 6 ਵਜੇ ਵੀ ਐਸੇ ਤਾਂ 6 ਇਸ ਟਾਈਮ 8:30 ਹੋਏ ਆ ਪਤਾ ਮਹਿਸੂਸ ਹੀ ਨਹੀਂ ਹੁੰਦਾ 8:30 ਵਜੇ ਤਾਂ ਬੰਦਾ ਠੰਡਾ ਠੰਡਾ ਤੁਰਿਆ ਫਿਰਦਾ ਅਤੇ ਬਾਕੀ ਹਰੇ ਭਰੇ ਕਰਕੇ ਵੀ ਜਾਂਦੇ ਕਿਉਂਕਿ ਇੱਧਰ ਹਰਿਆ ਭਰਿਆ ਸਾਰਾ ਮਾਹੌਲ ਹੈ ਨਾ ਕੋਈ ਫੈਕਟਰੀ ਦੂਰ ਦੂਰ ਤੱਕ ਤੁਹਾਨੂੰ ਕੋਈ ਫੈਕਟਰੀ ਨਹੀਂ ਦਿਸਣੀ ਦੁਆਬੇ 'ਚ ਦੁਆਬੇ 'ਚ ਹੋਊਗੀ 1-2 ਫੈਕਟਰੀ ਹੋਊਗੀ ਬਸ ਦੁਆਬੇ ਵਾਲੇ ਸਾਰੇ ਲੁਧਿਆਣੇ ਜਾਂਦੇ ਕੰਮ ਕਰਨ ਖੁੱਲ੍ਹ ਗਿਆ ਗੇਟ ਇਹ ਕਮਰੇ 'ਚ ਅਸੀਂ ਛੋਟੇ ਹੁੰਦੇ ਬੜਾ ਖੇਡਦੇ ਰਹੇ ਹਾਂ ਅਤੇ ਇੱਥੇ ਵੀ ਛੋਟੇ ਹੁੰਦੇ ਖੇਡਦੇ ਰਹੇ ਇੱਥੇ ਮੱਝਾਂ ਬੰਨੀਆਂ ਹੁੰਦੀਆਂ ਸੀ ਕਿਉਂਕਿ ਉਦੋਂ ਮਾਮਾ ਹੁਣੀ ਜੀਂਦੇ ਸੀ ਸਾਰੇ ਮਾਮਾ ਵੀ ਸੀ ਹੈਗਾ ਸੀ ਅਤੇ ਨਾਨਾ ਜੀ ਮੇਰੇ ਸਾਰੇ ਅਤੇ ਇੱਥੇ ਅਸੀਂ ਖੇਡਦੇ ਹੁੰਦੇ ਸੀ ਅੰਦਰ ਤੂੜੀ ਪਾਈ ਇੱਥੇ ਮਾਮੀ ਇੱਥੇ ਚਲਾ ਦੀਆਂ ਤੂੜੀ ਚਲਾ ਦੀਆਂ ਇਹ ਘਰੇ ਵੀ ਪਹਿਲਾਂ ਵੀ ਹੈ ਬੜਾ ਖੇਡੇ ਅਸੀਂ ਇੱਥੇ ਵੀ ਅੰਦਰ ਇੱਧਰ ਆ ਗਈ ਆਪਣੀ ਜਗ੍ਹਾ ਅਤੇ ਵੇਖੀ ਜਾਓ ਅੰਦਰ ਜਗ੍ਹਾ ਸਬਜ਼ੀਆਂ ਭਿੱਜੀਆਂ ਅੰਦਰ
ਆ ਇਹਨੇ ਬਾਹਰ ਨੂੰ ਕੱਢ ਕੇ ਬਣਾਇਆ ਸੀ ਨਾ ਹੈ ਹੁਣ ਬਾਹਰ ਨੂੰ ਕੱਢ ਹੁਣ ਬਾਹਰ ਹੁਣ ਬਾਹਰ ਨੂੰ ਕੱਢਿਆ ਕਿ ਪਹਿਲਾਂ ਕੱਢਿਆ ਨੇ ਹਾਂ ਇੱਧਰ ਲੱਗੀਆਂ ਭਿੰਡੀਆਂ ਛਿੰਡੀਆਂ ਓ ਤਾਜੀ ਤਾਜੀ ਡਾਂਗ ਓ ਤਾਜੀ ਸੱਪ ਰਹਿੰਦਾ ਇੱਧਰ ਕਿਤੇ ਇੱਥੇ ਕਿਤੇ ਇਹਨੂੰ ਕਹੀ ਆ ਨੋਟ ਜਾ ਤੂੰ ਸੱਪ ਰਹਿੰਦਾ ਬੜਾ ਤਕੜਾ ਉੱਥੇ ਖੜਦੇ ਆ ਸ਼ਾਮ ਟੈਂਕੀ ਟੁੱਟੇ ਪਾਣੀ ਹੈ ਦੇ ਦੇ ਬਾਪ ਮੇਰੇ ਨਾ ਪਿੰਡ ਵਾਲਾ ਮਾਹੌਲ ਲੱਭਦਾ ਨੀ ਨਾ ਕਿਸੇ ਆਪਣੇ ਉੱਧਰ ਫੈਕਟਰੀਆਂ ਤੇ ਕੀ ਹੈ ਸੇਕ ਆਇਓ ਕਿਉਂ ਸਬਜ਼ੀਆਂ ਬਣਾ ਕੇ ਲਾ ਗਏ ਹਾਂ ਤੁਸੀਂ ਜਾ ਯਾਰ ਸੀ ਤੂੰ ਗੇਟ ਨਹੀਂ ਖੋਲਦਾ ਉਹ ਇਹਦਾ ਮੂੰਹ ਦਾ ਜੋ ਆਫ ਆਫ ਆ ਕੋਈ ਚੱਕਰ ਹੈ ਹਾਂ ਕੋਈ ਚੱਕਰ ਹੈ ਦੱਸ ਮੈਨੂੰ ਕੀ ਚੱਕਰ ਹੈ ਲੱਤਾਂ ਲਾਉਂਦੇ ਪਏ ਨੇ ਇਹਨੂੰ ਤੂੰ ਪਹਾੜਾ ਚਾਹੀਏ ਦੱਸ ਮੈਨੂੰ ਪਹਿਲਾਂ ਇਹਦੇ ਰਾਮੇ ਪਲੋਬਰ ਤੂੰ ਲੈ ਜੱਟ ਦੇ ਜੱਟ ਨੇ ਆਪਣੇ ਭਾਪੇ ਦੀ ਜੁੱਤੀ ਪਾਈ ਆ ਹਾਂਜੀ ਚੱਕੋ ਪਰੌਂਠਾ ਕੋਈ ਫੈਕਟਰੀ ਨਹੀਂ ਹੋਈ ਫੈਕਟਰੀ ਹੁੰਦੀ ਲੁਧਿਆਣੇ ਕਿਉਂ ਕੰਮ ਕਰ ਲੁਧਿਆਣੇ ਨਾ ਉਹਦੇ ਤੈਨੂੰ ਗੱਲ ਨਾ ਹੁੰਦੀ ਹੈ ਕਿਉਂ ਜੇ ਲੁਧਿਆਣੇ ਨਾ ਆਉਂਦੇ ਫਿਰ ਕਿਹੜਾ ਤੇਰੇ ਨਾਲ ਗੱਲ ਹੋਣੀ ਸੀ ਹੈ ਨਾ ਕੋਈ ਚੱਕਰ ਨਹੀਂ ਆਪਣਾ ਜ਼ਮੀਨ ਦਾ ਥੋੜ੍ਹਾ ਜਿਹਾ ਰੌਲਾ ਚੱਲਦਾ ਵਾ ਬਸ ਉਹ ਨਿਬੜ ਕੇ ਅੱਗੇ ਰਿਪੋਰਟਾਂ ਹੋ ਜਾਣੀਆਂ ਅਤੇ ਮੁੱਛਾਂ ਚੈੱਕ ਕਰੋ ਮਾੜੀ ਜਿਹੀ ਬਾਕੀ ਮੈਂ ਤੁਹਾਨੂੰ ਗਿਫਟ ਦਿਵਾਉਣਾ ਸੀ ਮੈਨੂੰ ਦਿੱਤਾ ਜਗਪੀਰ ਨੇ ਗਿਫਟ ਨਿਊ ਰਿੰਗ ਕਿਉਂਕਿ ਸਾਡੀ ਐਨਵਰਸਰੀ ਆ ਰਹੀ ਹੈ ਐਨਵਰਸਰੀ ਦਾ ਪਹਿਲਾਂ ਹੀ ਗਿਫਟ ਦੇ ਦਿੱਤਾ ਵਾ ਅਤੇ ਬਾਕੀ ਲਓ ਚੈੱਕ ਕਰਨੇ ਪੁੰਦੇ ਉਹਨਾਂ ਐਨਵਰਸਰੀ ਵਾਲੇ ਬਸ ਇੱਕ ਮਹੀਨਾ ਰਹਿ ਗਿਆ ਆਪਣੀ ਐਨਵਰਸਰੀ ਤਾਂ ਆਪਣੀ 5 ਤਰੀਕ ਦੀ ਸੀਗੀ ਪਰ ਆਪਾਂ ਐਨਵਰਸਰੀ ਦੀ ਪਾਰਟੀ 2 ਤਰੀਕ ਨੂੰ ਕਰਨੀ ਹੈ ਨਾ ਉੱਧਰ ਨੂੰ ਐਨਵਰਸਰੀ ਸਟੋਰੀ ਲੱਗੂਗੀ ਬਸ ਪਰ ਪਾਰਟੀ ਕੋਈ ਨਹੀਂ ਪਾਰਟੀ ਆਪਾਂ ਕਰਨੀ 2 ਤਰੀਕ ਨੂੰ ਪੱਲੇ ਉੱਦਾਂ ਕੇਕ ਕੱਟ ਲਾਂਗੇ ਨਾ ਘਰੇ ਸਾਰਾ ਦੋਨੋਂ ਦੋਨੋਂ ਕਰਾਂਗੇ ਇੱਧਰ ਆ ਗਿਆ ਆਪਣਾ ਘਰ ਇੱਥੋਂ ਐਂਟਰ ਹੁੰਦੇ ਹੀ ਇੱਥੋਂ ਐਂਟਰ ਹੁੰਦਾ ਸਾਹਮਣੇ ਦੇਖੂਗੇ ਪਹਿਲਾਂ ਪਸ਼ੂ ਪਸ਼ੂ ਫਿਰ ਪਸ਼ੂਆਂ ਤੋਂ ਇੱਧਰ ਬਾਥਰੂਮ ਬਣੇ ਹੋਏ ਆ ਅਸੀਂ ਸੁੰਗ ਲਾ ਲਈ ਇੱਧਰ ਖੜੀ ਮੇਰੀ ਰਾਣੀ ਸੁੰਦਰ ਆ ਧੋ ਕੇ ਹਟਿਆ ਆਪਣੀ ਕਿਚਨ ਕਿਚਨ ਤੇ ਪਾਗਲ ਗੁੱਸੇ ਹੋਈ ਇੱਧਰ ਰੋਟੀ ਬਣਾਉਣ ਨੂੰ ਬਣਾਇਆ ਸਪੈਸ਼ਲ
ਇੱਧਰ ਚੁੰਤਾ ਆ ਜੀ ਦੇਖੀ ਨੀ ਹੋਣੀ ਕਿਸੇ ਨੇ ਸ਼ਹਿਰਾਂ ਚ ਕੀ ਕਹਿੰਦੇ ਹੁੰਦੇ ਚੁੰਤਾ ਲਿਆ ਜੱਟਾ ਚਲ ਐਂਟਰ ਹੁੰਦੇ ਜੀ ਖੁੱਲੇ ਡੁੱਲੇ ਕਮਰੇ ਮਾਮੇ ਨਾਲ ਦੇ ਅੱਗੇ ਚਲੋ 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 ਨਾਨਕਿਆਂ ਦਾ ਹੋਮ ਟੂਰ ਹੈ ਇੱਧਰ ਆ ਜਾਂਦਾ ਪੂਰਾ ਬਰਾਂਡਾ ਵੱਲੋਂ ਇੰਗਲਿਸ਼ ਲੋਬੀ ਠੀਕ ਹੈ ਇੱਧਰ ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ ਗੂਗਲੂ ਤੇ ਇੱਧਰ ਬਾਬੇ ਵਾਲਾ ਕਮਰਾ ਬੰਦ ਆ ਸੱਪ ਇੱਧਰ ਪੇਟੀਆਂ ਵਗੈਰਾ ਰੱਖੀਆਂ ਡਰਮ ਡਰੁਮ ਦਾਣੇ ਦੁਣੇ ਵਾਲੇ ਤੇ ਇੱਧਰ ਜਾਂਦੇ ਆ ਗਿਆ ਬੈਡਰੂਮ ਮਾਮੀ ਦਾ ਇੱਥੇ ਆਪਾਂ ਸੋਈਦਾ ਜਦੋਂ ਆਈਦਾ ਤੇ ਅੱਗੇ ਜੇ ਕਿ ਚਲੋ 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 ਆਇਆ ਕੋਠਾ ਵੀ ਦਿਖਾ ਗਿਆ ਜੀ ਆਇਆ ਕੋਠਾ ਵੀ ਆ ਗਿਆ ਜੀ ਸਾਡੀ ਮੰਮੀ ਮੇਰੇ ਬਾਪੂ ਮੇਰੇ ਨਾ ਇੱਕ ਚੀਜ਼ ਹੋਰ ਦਿਖਾਉਣੀ ਆ ਮਿੱਤਰੋ ਤੁਹਾਨੂੰ ਇਹ ਚੀਜ਼ ਬਹੁਤ ਘੱਟ ਆ ਆਪਣੇ ਸ਼ਹਿਰਾਂ 'ਚ ਇਹ ਵਾਲੀ ਇਹਨੂੰ ਇੱਦਾਂ ਤਾਂ ਬਣਾਉਂਦੇ ਹੁੰਦੇ ਕਿਉਂਕਿ ਪਾਥੀਆਂ ਪੁੱਥੀਆਂ ਨਾਲ ਖਾਲੀ ਹੈ ਉਹਦੇ ਪਾਥੀਆਂ ਪੁੱਥੀਆਂ ਨਾਲ ਖਾਲੀ ਬਣਾਉਂਦੇ ਹੁਣ ਤਾਂ ਟੁੱਟ ਟੁੱਟ ਗਈ ਆ ਚਲੋ ਆ ਜਾਓ ਕਿੱਥੇ ਸੱਪ ਗਿਆ ਕਿਹਦੇ ਸੱਪ ਬੜੇ ਰਹਿੰਦੇ ਸਾਡੇ ਪਿੰਡਾਂ 'ਚ ਇੱਦਾਂ ਹੀ ਆ ਅਤੇ ਆ ਗਈ ਛੱਤ ਮੇਰੇ ਬਾਪੂ ਮੇਰੇ ਨਾਮ ਜ਼ਿੰਦਗੀ ਦੇ ਵਿੱਚ ਆਹ ਦੇਖੋ ਬੇਰੀ ਆ ਬੇਰੀ ਦੇ ਉੱਤੇ ਬੇਲ ਬਣੀ ਬੇਲ ਪੈ ਗਈ ਬਣ ਗਈ ਆ ਹੈ ਬੇਲ ਬਣ ਗਈ ਬੇਰੀ ਦੇ ਉੱਤੇ ਚਾਹ ਬੇਲ ਕਿੰਨੀ ਵਧੀਆ ਪਈ ਹੈ ਇਹਨਾਂ ਨੇ ਏਸੀ ਲਵਾ ਲਿਆ ਲਓ ਮਿੱਤਰੋ ਉੱਪਰੋਂ ਵਿਊ ਚੈੱਕ ਕਰੋ ਕਈ ਬੰਦੇ ਕਹਿੰਦੇ ਨਾ ਭਾਈ ਤੁਸੀਂ ਜੱਟ ਨੀ ਕਰ ਲਓ ਚੈੱਕ ਕਰੋ ਚੱਲ ਆਇਆ ਚੱਲੀਏ ਸਾਡੇ ਨੂੰ ਗਰਮੀ ਬੜੀ ਹੈ ਉਹ ਵੀ ਚਿੱਟਾ ਰਸੋਈ ਦੇ ਉੱਤੇ ਰਸੋਈ ਦਾ ਕੀ ਚਿੱਟਾ ਸਾਰੇ ਘਰ ਇੱਦਾਂ ਹੀ ਇੱਧਰ ਬੇਬੇ ਬਾਪੂ ਛੱਤ ਦਾ ਹੋ ਗਿਆ ਹੁਣ ਮੈਂ ਤੁਹਾਨੂੰ ਦਿਖਾਉਂਦਾ ਖੋਟਾ ਫਿਰ ਰੱਖਿਆ ਹੀ ਮਾਮੇ ਨੇ ਕੁੱਕੜ ਫਿਰ ਮਾਮੇ ਤੋਂ ਬਾਅਦ ਕੇ ਸੰਭਾਲ ਲਈ ਜੋ ਤੇ ਬਹਿ ਤੇ ਇੱਧਰ ਰਾਤ ਨੂੰ ਮਜ਼ੇ ਬੰਦੀ ਸੀ ਇੱਥੇ
ਮੱਝਾਂ ਵਾਸਤੇ ਪੱਠੇ ਕੁਤਰੀਦੇ ਆ ਅਤੇ ਇੱਧਰ ਅੰਦਰ ਆ ਜਾਂਦਾ ਫਿਰ ਤੋੜੀ ਕਿੱਥੋਂ ਜਾਗਦਾ ਹੁੰਦਾ ਜੀ, ਇੱਥੋਂ ਜਾਗਦਾ ਹੁੰਦਾ ਜੀ, ਮੈਂ ਭੁੱਲ ਗਿਆ ਆਪਣੀ ਤੋੜੀ ਵਾਲਾ ਰੂਮ ਆ ਜਾਂਦਾ ਇੱਧਰ। ਅਸੀਂ ਜਦੋਂ ਇੱਥੇ ਤੂੜੀ ਭਰਦੇ ਹੁੰਦੇ ਸੀ ਨਾ ਤਾਂ ਅਸੀਂ ਤਾਂ ਇੱਥੇ ਤੂੜੀ ਭਰਦੇ ਹੁੰਦੇ ਸੀ ਅਤੇ ਬਈ ਇੱਥੇ ਅੰਦਰ ਖੇਡਦੇ ਸੀ, ਉੱਪਰ ਚੜ੍ਹ ਜਾਂਦੇ ਹੁੰਦੇ ਸੀ। ਇੰਨਾ ਹੀ ਆਪਣਾ ਨਾਨਕੇ ਹੁੰਦਾ ਪਿੰਟੂ ਅਤੇ ਹੁਣ ਅੱਗੇ ਬਲੋ ਟੁੱਟ ਕਰਦੇ ਹਾਂ ਬੇਬੇ ਬਾਪੂ ਬੇਰੇ ਨਾ ਬਣਾ ਬਣਾ ਰੋਟੀਆਂ ਬਣਾ ਚੱਲ ਰੋਟੀਆਂ ਬਣਾ ਵੇ ਅਵੱਲੇ ਜੱਲੇ ਐਵੇਂ ਬੋਲਦੀ ਪਾਣੀ ਪਿਲਾਉਣ ਲੱਗਾ ਬਣਾਓ ਰੋਟੀਆਂ ਕੁੜੀਓ ਚੰਗੀਆਂ ਪੱਤਾਂ ਦੇ ਸਾਰੇ ਪਰੌਂਠੇ ਬਣਾ ਲਓ ਆਲੂ ਵਾਲੇ ਪਰੌਂਠੇ ਉਹ ਲੈ ਅਮਾ ਆਲੂ ਵਾਲੇ ਪਰੌਂਠੇ ਬਣਾਉਣਾ ਹੀ ਚਾਹੀਦਾ ਹੈਗਾ ਜੀ ਆਲੂ ਵਾਲੇ ਪਰੌਂਠੇ ਬਣਾਉਣੇ ਚਾਹੀਦਾ ਹੈਗਾ ਸੀ ਚੱਕੋ ਆਲੂ ਵੀ ਖਤਮ ਹੋਏ ਵਾ ਚਲੋ ਲੰਗਰ ਜੋਈ ਉਹ ਫਿਰ ਸ਼ਾਇਦ ਰਾਹ 'ਚ ਫੜ ਕੇ ਲਿਆਏ ਲੰਗਰ ਜੋਈ ਆ ਗਈ ਰਸੋਈ ਕਰਦੀ ਹੈ ਚੱਕੋ ਪਿੱਧਰੋਂ ਖੇ ਸਵਾਦ ਆ ਫਿਰ ਅਤੇ ਮੰਮੀ ਵੀ ਲੱਗੀ ਖਾਣ ਖੀਰ ਆਵਾਂ ਕੀ ਫਾਇਦਾ ਜੀ ਪੇ ਕੇ ਆ ਕੇ ਵੀ ਲੰਗਰ ਦੀ ਖੀਰ ਖਾਣੀ ਹੈ ਹੈ ਤੂੰ ਆਰਡਰ ਮਾਰ ਇੱਥੇ ਹੁਣ ਬਣ ਚੌਲ ਨਾਲ ਬਣੇ ਮੁਰਗਾ ਹੈ ਅਸੀਂ ਵੀ ਖਾਈਏ ਤੂੰ ਵੀ ਖਾਣੇ ਕਿਉਂ ਮੈਂ ਕਿਹਾ ਆਰਡਰ ਮਾਰ ਆਪਣਾ ਤੜਕੇ ਵਾਲੇ ਚੌਲ ਬਣਨ ਇੱਥੇ ਹੈਂ ਪੂੜੀਆਂ ਛੋਲੇ ਬਣ ਚਿੱਟੇ ਛੋਲੇ ਪਏ ਆ ਹੈਂ ਮਾਰ ਆਰਡਰ ਮੰਮੀ ਨੂੰ ਕਿਹਾ ਦਿਖਾ ਕਿਹੜੇ ਕੱਪੜੇ ਲੈ ਕੇ ਆ ਮੈਂ ਬੜੇ ਪਾਏ ਆ ਛੋਟੇ ਹੁੰਦੇ ਆਹ ਕੱਪੜੇ ਹੋਰ ਅੱਗੇ ਦੂਜੀ ਵਾਰ ਦੀ ਹੋਰ ਆ ਸਹੀ ਆ ਨਾਈਸ ਆ ਆ ਪਾਰਟੀ ਚ ਪਾ ਗਈਆਂ ਵਾਲਾ ਚਿੱਟਾ ਚਿੱਟਾ ਚਲੋ ਚੱਲੀਏ ਘਰਾਂ ਨੂੰ ਮੇਰੀ ਦੂਜੀ ਲੀਡ ਪਾ ਲਈ ਕਾਲੀ ਮੈਡਮ ਦਾ ਮੇਰੇ ਕੋਲ ਆ ਡਾਊਨ ਹੋ ਗਿਆ ਤੇ ਉਹ ਕਾਲੀ ਲੀਡ ਪਈ ਹੋਣੀ ਇੱਥੇ ਮੇਰੀ ਚਲੀਏ ਜੋ ਤਾਂ ਦੇਖਿਆ ਅੰਦਰ ਨਹਿ ਤੇ ਨਹਿ ਤੇ ਤੋਂ ਨਹੀਂ ਚੱਲਣਾ ਉਹ ਗੁਰੀ ਵਾਲੇ ਮੋਟਰਸਾਈਕਲ ਸਾ ਹਲਕਾ ਸੀਗਾ ਮੌਲਾ ਲੈ ਕੇ ਆਇਆ ਸੀ ਉੱਧਰ ਰਹਿਣ ਦੇ ਦੇਖਾਂਗੇ ਮੋਟਾ
ਆ ਲੈ ਚੱਲ ਮੇਰੇ ਹੀ ਆ ਫੜ ਲਾ ਘਰ ਤੱਕ ਲੈ ਜਾ ਮੁੱਕਦੀਆਂ